अस्सलाम वालेकुम स्टूडेंट स्टूडेंट उम्मीद है कि तुसी सारे खैरियत नाल होवोगे ते अपने इम्तिहान की बहुत अच्छे तरीके नाल तैयारी कर रहे होवोगे। यह लैक्चर रिकॉर्ड करने का मकसद ये वे कि जेडे लोग पंजाबी ऑप्ट करते हैं तो वो कई लोग ऐसे होंगे ने जिन्हें पंजाबी पढ़ना नहीं आती, तो यह लैक्चर उन्होंने सारे मसायल जोड़ा है ना वो हल कर देगा। चलो फिर स्टार्ट करते हैं। नाले यह पहला सवाल पहले रिकॉर्ड हो चुके हैं, अगर किसी ने वो सवाल देखना तो वो देख सकता है। सवाल नंबर दो, मुहम्मद आसफ खान की किताब पंजाबी बोली का पिछोकड़ दा वेरवा तजिया तनकीदी जायजा पेश करो। पंजाबी बोली का पिछोकड़ मुहम्मद आसफ खान की पंजाबी जुबान के हवाले नाल लिसानियाती तहकीक ते तनकीद उत्ते मबनी किताब है जिदे विच पंजाबी जुबान दे कदीम तरीखी पस मंजर ते उहदी दूजियां जुबानां नाल लफजाली सांझ तों अलावा पंजाब दे कदीम तरीन मकामी कबायल दी जुबान नूं पंजाबी साबित कीता गया है। यह किताब पाकिस्तान पंजाबी अदबी बोर्ड ने पहली बार 1960 नूं, दूजी बार 2003 नूं ते तीजी बार मार्च 2014 नूं छापी। इहदे कुल सफे 160 ने। इस किताब में चार वख वख मजमून शामिल ने जिन्हों के सरनावे दर्जा जैल ने, बरे भंडार पहला, मुंगरेवा दूसरा, पंजाबी बोली का पिछोकड़ तीसरा, पंजाबी जबान के अज्जे तरकीबी जिहड़ा चौथा मजमून है। ये असी पहले दो मजमूना का हुण पढ़ांगे तो फिर दूजे लैक्चर दूसरे दो मजमून पढ़े जाएंगे, क्योंकि लैक्चर काफ़ी ज़्यादा लंबा हो जाता है जिदी वजह से बंदा अकता जाता है कोई भी हो। तो चलो अं शुरू करते हैं। बरे भंडार, बरे भंडार किताब में शामिल पहला मजमून है। बरे भंडार का मतलब है जखीरा, खजाना, गोदाम ते किसी चीज़ का बहुत वड्डी मकदार में इकट्ठा होना या थां ते होना, एक थां ते होना। इस मजमून में यह दसिया गया है कि पंजाबी जुबान अमीर तरीन जुबान है जिदे को लफ्जा का एक खजाना मौजूद है। पर अफसोस की गल है इस भरे भंडार तो फायदा ना इंडियन पंजाब विच चुकिया गया है तो ना ही पाकिस्तानी पंजाब विच। मुहम्मद आसफ खान के बकौल जे घरों बुत्ता सर जावे तो मंगत्यां वांगू झोली अड्डन की की लोड़ है। बुत्ता सर जावे का मतलब है वे कि कोई भी काम जो इंसान करना चाहता है उसकी जरूरत होंदी है करन दी, पर वो मकसद ये वे कि उन्हें बाहर नहीं जाना पैंदा, घरों ही हो जाता है। यदा मकसद है जे घरों बुत्ता सर जाए तो। इस मजमून इस जमन विच उन्होंने परिंदियां ते जानवरां दियां मुख्तलिफ हालतां विच वक्ख वक्ख आवाज़ां तों अलावा जानवरां दियां बच्चियां दे ढेर सारे नाम ही गिनवाए ने जिन्हां दी वंगी दूजियां जबानां विच घट ही मिलेगी। मुहम्मद आसफ खान के बकौल कोई भी जबान ना तो तरक्की याफ्ता है तो ना ही नुमानी विचारी। जबान हर हाल में अपने बोलने वाले दियां जरूरतां नूं पूरा करदी है। इहदे लई भावें लोग बोली तो फायदा चुकिया जावे या लिखत पढ़त दी अदबी बोलन तो कोई भी जबान दूजी जुबान तो नहीं फुटदी बल्कि जुबान ते वगदे दरिया तरह होंदी है जिहड़ा आपे ही वगदा है ते अपना रस्ता बना लैंदा है। पंजाबी जुबान किसी भी जुबान नालों माड़ी या कमज़ोर जुबान नहीं। पंजाब दी कदीम तरीन वसियां ते क्लासिकी अदबी विरसा इस जुबान दी अमीरता दा गवाह है। पंजाबी दी इको किताब किन लिखिया जिन्हों मुहम्मद आसफ खान ने तनवीर बुखारी ने खोज करके मरतब कीता है विच 2000 तो वध किन वर्ब मुसद्दर ने जबकि फारसी विच सिर्फ 324 मुसद्दर ने। फिर वड्डी ते
ਉੱਚੀ ਫਿਰ ਵੱਡੀ ਤੇ ਉੱਚੀ ਪਾਦਰੀ ਦੀ ਜ਼ੁਬਾਨ ਇਹਨਾਂ ਵਿੱਚੋਂ ਕਿਹੜੀ ਹੋਈ? ਜਿਵੇਂ ਅੱਜ ਕੱਲ੍ਹ ਸਾਇੰਸ ਤੇ ਟੈਕਨੋਲੋਜੀ ਦਾ ਜ਼ਮਾਨਾ ਹੈ, ਸਾਨੂੰ ਨਿਤ ਨਵੀਆਂ ਅਸਲਾਹਾਂ ਤੇ ਲਫਜ਼ਾਲੀ ਦੀ ਲੋੜ ਹੈ। ਅਸੀਂ ਆਪਣੀ ਇਹ ਲੋੜ ਆਪਣੀ ਜ਼ੁਬਾਨ ਤੋਂ ਹੀ ਪੂਰੀ ਕਰ ਸਕਦੇ ਹਾਂ। ਮਸਲਨ ਇੱਕ ਅੰਗਰੇਜ਼ੀ ਲਫਜ਼ ਸਾਈਕੋਲੋਜੀ ਹੈ, ਇਹ ਦੋ ਲਫਜ਼ਾਂ ਦਾ ਮੁਰੱਕਬ ਹੈ, ਸਾਈਕੋ ਤੇ ਲੋਜੀ। ਇਹ ਦੋਵੇਂ ਜੋੜ ਯੂਨਾਨੀ ਜ਼ੁਬਾਨ ਤੋਂ ਲਏ ਗਏ ਨੇ। ਸਾਈਕੋ ਦੇ ਮਾਇਨੀ ਰੂਹ ਤੇ ਲੋਜੀ ਦੇ ਮਾਇਨੀ ਇਲਮ ਨੇ। ਪੰਜਾਬੀ ਵਿੱਚ ਇੱਕ ਲਫਜ਼ ਸਾਰ ਏ, ਜਿਹਦੇ ਮਾਇਨੀ ਇਲਮ, ਖਬਰ, ਲੋਹਾ, ਤੱਤ, ਲੁਹਾਰ, ਤਲਵਾਰ ਵਗੈਰਾ ਨੇ। ਜੇ ਆਪਣੇ ਵਸੀ ਮਾਇਨੀ ਵਾਲਾ ਲਫਜ਼ ਲੋਜੀ ਦੀ ਜਗ੍ਹਾ ਇਸਤੇਮਾਲ ਕਰ ਲਿਆ ਜਾਵੇ ਤਾਂ ਸਾਡੀਆਂ ਆਪਣੀਆਂ ਪੰਜਾਬੀ ਸਲਾਹਾਂ ਬਣ ਸਕਦੀਆਂ ਨੇ। ਮਸਲਨ ਸਾਈਕੋਲੋਜੀ ਲਈ ਚਤਸਾਰ, ਬਾਇਓਲੋਜੀ ਲਈ ਜੀਵਸਾਰ ਤੇ ਜ਼ਾਇਓਲੋਜੀ ਲਈ ਭੂਸਾਰ ਵਗੈਰਾ। ਇੰਝ ਹੀ ਆਕਸੀਜਨ ਯੂਨਾਨੀ ਲਫਜ਼ ਆਕਸੀ ਹਵਾ ਤੇ ਜਿਨ ਜਨਨ ਦਾ ਮੁਰੱਕਬ ਏ, ਜਦ ਕਿ ਪੰਜਾਬੀ ਵਿੱਚ ਇਹਦੇ ਲਈ ਵਜਨੀ ਵਰਤਿਆ ਜਾ ਸਕਦਾ ਏ। ਹੈਡਰੋਜਨ ਯੂਨਾਨੀ ਲਫਜ਼ ਹੈਡਰੋ ਪਾਣੀ ਤੇ ਜਿਨ ਜਨਨ ਦਾ ਮੁਰੱਕਬ ਏ, ਜਿਹਨੂੰ ਪੰਜਾਬੀ ਵਿੱਚ ਪੰਜਨੀ ਆਖਿਆ ਜਾ ਸਕਦਾ ਏ। ਮਜ਼ਮੂਨ ਦੇ ਆਖਰ ਵਿੱਚ ਪੰਜਾਬੀ ਜ਼ੁਬਾਨ ਦੀਆਂ ਅਗੇਤਰੀਆਂ, ਸਾਬਕੇ ਤੇ ਪਛੇਤਰੀਆਂ ਲਾਹਕੇ ਦੇ ਇਸਤੇਮਾਲ ਬਾਰੇ ਦੱਸਿਆ ਗਿਆ ਏ, ਤੇ ਨਾਲ ਹੀ ਡਾਕਟਰ ਸ਼ਹਿਬਾਜ਼ ਮਲਕ ਦੀ ਗੱਲ ਏ ਕਿ ਪੰਜਾਬੀ ਵਿੱਚ ਸਾਬਕਿਆਂ ਅਗੇਤਰੀਆਂ ਦੀ ਗਿਣਤੀ ਇੱਕ ਜਾਂ ਦੋ ਏ ਨੂੰ ਗਲਤ ਸਾਬਤ ਕੀਤਾ ਗਿਆ ਏ। ਉਹਨੂੰ ਕੁੱਲ 36 ਲਫਜ਼ਾਂ ਰਾਹੀਂ ਅਗੇਤਰੀਆਂ ਤੇ 95 ਲਫਜ਼ਾਂ ਰਾਹੀਂ ਪਛੇਤਰੀਆਂ ਮਿਸਾਲ ਵਾਸਤੇ ਵਰਤੀਆਂ ਨੇ। ਦੂਸਰਾ ਮਜ਼ਮੂਨ ਏ ਜੀ ਪੰਗਰੇਵਾਂ। ਪੰਗਰੇਵਾਂ ਦੂਜਾ ਮਜ਼ਮੂਨ ਏ ਮੁਹੰਮਦ ਆਸਫ ਖਾਨ ਨੇ ਇਸ ਮਜ਼ਮੂਨ ਵਿੱਚ ਮੁਖਤਲਿਫ ਮਿਸਾਲਾਂ ਨਾਲ ਸਾਬਤ ਕੀਤਾ ਏ ਕਿ ਸੰਸਕ੍ਰਿਤ ਤੇ ਪੰਜਾਬੀ ਦੀ ਆਪਸ ਵਿੱਚ ਕੋਈ ਰਿਸ਼ਤੇਦਾਰੀ ਨਹੀਂ। ਉਹਨਾਂ ਦੇ ਖਿਆਲ ਵਿੱਚ ਪੰਜਾਬੀ ਇੱਕ ਵੱਖਰੀ ਤੇ ਕਦੀਮ ਜ਼ੁਬਾਨ ਏ। ਅੱਜ ਭਾਵੇਂ ਅਸਾਰ ਕਦੀਮਾਂ ਦੇ ਮਾਹਿਰੀਨ ਨੇ ਧਰਤੀ ਦਾ ਸੀਨਾ ਚੀਰ ਕੇ ਹੜੱਪਾ, ਸਰਾਏ ਖੋਲਾ, ਜਲੀਲਪੁਰ, ਚੋਲਸਤਾਨ, ਮੋਹਨਜੋਦੜੋ, ਫੋਰਟ ਡਿਜੀ, ਆਮਰੀ ਨਾਲ ਤੇ ਰਹਿਮਾਨ ਢੇਰੀ ਵਗੈਰਾ ਦੇ ਖੰਡਰਾਤ ਦਾ ਪੱਕਾ ਪੀੜਾ ਨਿਤਾਰਾ ਕਰ ਦਿੱਤਾ ਏ। ਪਰ ਫਿਰ ਵੀ ਮਾਹਰੀਨ ਲਸਾਨੀਅਤ ਦੀ ਸੂਈ ਆਰੀਆਂ ਉੱਤੇ ਹੀ ਅੜੀ ਹੋਈ ਏ ਕਿ ਆਰੀਆ ਹੀ ਇਸ ਧਰਤੀ ਦੇ ਪਹਿਲੇ ਵਸਨ ਸਨ। ਹਰ ਜ਼ੁਬਾਨ ਦਾ ਪੁੰਗਰੇਵਾਂ ਸੰਸਕ੍ਰਿਤ ਵਿੱਚੋਂ ਹੋਇਆ ਏ। ਇਹ ਸਾਰੀਆਂ ਬਿਲਕੁਲ ਬੇਬੁਨਿਆਦ ਗੱਲਾਂ ਨੇ। ਮੁਹੰਮਦ ਆਸਫ ਖਾਨ ਨੇ ਕਈ ਐਸੇ ਲਫਜ਼ਾਂ ਦੀਆਂ ਮਿਸਾਲਾਂ ਦੇ ਕੇ ਦੱਸਿਆ ਏ ਜਿਨ੍ਹਾਂ ਦਾ ਪੁੰਗਰੇਵਾਂ ਮਾਹਰੀਨ ਲਸਾਨੀਅਤ ਨੇ ਜ਼ਬਰਦਸਤੀ ਸੰਸਕ੍ਰਿਤ ਨਾਲ ਜੋੜ ਦਿੱਤਾ ਹੈ। ਉਹਨਾਂ ਨੇ ਮੋਨੀਅਰ ਵਿਲੀਅਮਸ ਆਰ ਐਲ ਟਰਨਰ, ਜੀ ਐਸ ਰਿਆਲ ਤੇ ਪਾਲ ਵੇਲੀ ਦੇ ਨਜ਼ਰੀਏ ਕਿ ਸੰਸਕ੍ਰਿਤ ਪੰਜਾਬੀ ਦੀ ਜਨਨੀ ਏ ਨੂੰ ਬਿਲਕੁਲ ਗਲਤ ਸਾਬਤ ਕਰ ਦਿੱਤਾ ਹੈ। ਉਹ ਆਖਦੇ ਨੇ ਇਹਨਾਂ ਸਿਆਣਿਆਂ ਦਾ ਧਿਆਨ ਕਿਤੇ ਵੀ ਇਸ ਪਾਸੇ ਨਹੀਂ ਗਿਆ ਕਿ ਇੱਕ ਬੋਲੀ ਤੋਂ ਦੂਜੀ ਬੋਲੀ ਨਹੀਂ ਪੁੰਗਰਦੀ। ਇਹ ਸੋਚ ਹੱਡੋਂ ਹੀ ਖੋਟੀ ਹੈ ਕਿ ਬੋਲੀਆਂ ਦੀਆਂ ਵੀ ਜਨਨੀਆਂ ਹੁੰਦੀਆਂ ਨੇ, ਜਾਨੀ ਜਨਮ ਹੁੰਦੇ ਨੇ। ਹੁਣ ਉੱਤੇ ਅੱਗੋਂ ਉਹਨਾਂ ਦੀਆਂ ਧੀਆਂ ਅਤੇ ਪੁੱਤਰ ਵੀ, ਜੇ ਸੱਚ ਪੁੱਛੋ ਤਾਂ ਬੋਲੀਆਂ ਇੱਕ ਦੂਜੀ ਤੋਂ
ਮੰਗਵੇਂ ਬੋਲ ਲੈ ਲੈਂਦੀਆਂ ਨੇ। ਇਹ ਲਫ਼ਜ਼ ਕਦੀ ਤੇ ਹੂ ਬਹੂ ਲੈ ਲੈਂਦੀਆਂ ਨੇ ਤੇ ਕਦੀ ਥੋੜ੍ਹੀ ਬਹੁਤ ਤਬਦੀਲੀ ਕਰਕੇ ਕੰਮ ਚਲਾ ਲੈਂਦੀਆਂ ਨੇ। ਕਈ ਆਵਾਜ਼ਾਂ ਅਸੀਂ ਹੁੰਦੀਆਂ ਨੇ ਐਸੀਆਂ ਹੁੰਦੀਆਂ ਨੇ ਜਿਹੜੀਆਂ ਦੂਜੀਆਂ ਜ਼ੁਬਾਨਾਂ ਵਿੱਚ ਨਹੀਂ ਹੁੰਦੀਆਂ। ਉਹਨਾਂ ਲਈ ਰਲਦੀ ਮਿਲਦੀ ਆਵਾਜ਼ ਤੋਂ ਕੰਮ ਚਲਾਇਆ ਜਾਂਦਾ ਹੈ। ਪੰਜਾਬੀ ਦੀ ਆਵਾਜ਼ ਰੇ ਫਾਰਸੀ ਅੰਗਰੇਜ਼ੀ ਅਤੇ ਸੰਸਕ੍ਰਿਤ ਵਿੱਚ ਨਹੀਂ ਬੋਲੀ ਜਾਂਦੀ। ਇਹਦੇ ਲਈ ਸੰਸਕ੍ਰਿਤ ਵਿੱਚ ਢਾਲ ਅਤੇ ਠੇ ਦੀਆਂ ਆਵਾਜ਼ਾਂ ਤੋਂ ਕੰਮ ਲਿਆ ਜਾਂਦਾ ਹੈ। ਮਸਲਨ ਘੋੜੇ ਲਈ ਗੋਟਕ, ਜੜ ਤੋਂ ਜੱਟ, ਪੀੜ ਤੋਂ ਪਿੱਡ, ਝਾੜੀ ਤੋਂ ਜੱਟ ਅਤੇ ਬਾੜ ਤੋਂ ਹਟਕਾ ਵਗੈਰਾ। ਇਸ ਬਹਿਸ ਤੋਂ ਮੁਹੰਮਦ ਆਸਫ ਖਾਨ ਨੇ ਜੋ ਨਤੀਜਾ ਕੱਢਿਆ ਹੈ ਉਹ ਦਰਜਾ ਜ਼ੈਲ ਹੈ। ਪੰਜਾਬੀ ਦੇ ਬੋਲ ਭੰਡਾਰ ਵਿੱਚ ਮੁੰਡਾ, ਦਰਾੜੀ, ਵੇਦੀ, ਯੂਨਾਨੀ, ਅਰਬੀ, ਫਾਰਸੀ, ਅੰਗਰੇਜ਼ੀ ਅਤੇ ਕਈ ਹੋਰ ਜਾਣੀਆਂ ਅਤੇ ਅਣਜਾਣੀਆਂ ਬੋਲੀਆਂ ਦੇ ਬੋਲ ਬਾਰੇ ਪਏ ਹਨ। ਅਰਬੀ, ਫਾਰਸੀ, ਅੰਗਰੇਜ਼ੀ ਵਗੈਰਾ ਦਾ ਰੌਲਾ ਸਾਡੇ ਸਾਹਮਣੇ ਹੋਇਆ ਹੈ। ਇਸ ਰੌਲੇ ਨੂੰ ਸਖੰਜਣਾ ਕੁਛ ਸਾਡੇ ਲਈ ਏਡਾ ਔਖਾ ਵੀ ਨਹੀਂ। ਪਰ ਜੇ ਇੱਕੋ ਬੋਲ ਪੰਜਾਬੀ ਮੁੰਡਾ ਅਤੇ ਸੰਸਕ੍ਰਿਤ ਵਿੱਚ ਜਾਂ ਪੰਜਾਬੀ ਦਰੌੜੀ ਅਤੇ ਵਿਧੀ ਵਿੱਚ ਹੋਵੇ ਤਾਂ ਉਸ ਨੂੰ ਸੰਸਕ੍ਰਿਤ ਜਾਂ ਵਿਧੀ ਦੇ ਖਾਤੇ ਪਾ ਦੇਣਾ ਸਿਆਣਪ ਭਰੀ ਗੱਲ ਨਹੀਂ। ਅਸੀਂ ਅਗਲੇ ਦੇ ਵਿੱਚ ਲੈਕਚਰ ਦੇ ਵਿੱਚ ਪੰਜਾਬੀ ਬੋਲੀ ਦਾ ਪਿਛੋਕੜ ਅਤੇ ਉਹਦਾ ਜਾਇਜ਼ਾ ਜਿਹੜਾ ਹੈ ਨਾ ਉਹ ਲਵਾਂਗੇ। ਅਗਰ ਪੰਜਾਬੀ ਦਾ ਇਹ ਲੈਕਚਰ ਤੁਹਾਨੂੰ ਅੱਛਾ ਲੱਗੇ ਤਾਂ ਲਾਈਕ ਕਰਨਾ, ਔਰ ਅਗਰ ਹੋਰ ਵੀ ਤੁਸੀਂ ਵੀਡੀਓ ਇਸ ਤਰ੍ਹਾਂ ਦੀ ਦੇਖਣਾ ਚਾਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਅਤੇ ਆਪਣੀਆਂ ਦੁਆਵਾਂ ਵਿੱਚ ਮੈਨੂੰ ਵੀ ਯਾਦ ਰੱਖਣਾ। ਬੈਸਟ ਆਫ ਲੱਕ।